ਹੈਲੋ ਮੇਰਾ ਨਾਮ ਚੌਧਰੀ ਰਜਿੰਦਰ ਨਿੱਜਰ ਹੈਗਾ ਤੇ ਮੈਂ ਪਨੂਰੀ ਨਿੱਜਰਾਂ ਦਾ ਜੱਟ ਹੈਗਾ। ਇਸ ਤਰ੍ਹਾਂ ਮੈਂ ਆਪਣੀ ਜਾਤੀ ਔਰ ਵਾਸੀ ਨੂੰ ਸੁਣਨਾ, ਮੈਂ ਆਪਣੀ ਗੋਂਦ ਦੱਸਦਾ। ਜਿਹੜਾ ਆਪਣੀ ਗੋਂਦ ਦੱਸੇ ਉਹ ਹਿੰਦੂ ਹੁੰਦਾ ਹੈਗਾ। ਜਿੰਨਾ ਚਿਰ ਆਦਮੀ ਹਿੰਦੂ ਨਹੀਂ ਹੁੰਦਾ ਉਨਾ ਚਿਰ ਸਿੱਖ ਨਹੀਂ ਬਣ ਸਕਦਾ। ਪਹਿਲਾਂ ਆਪਣੇ ਕੱਚੇ ਪਿਓ ਨੂੰ ਕੱਚਾ ਪਿਓ ਹੈਗਾ, ਕੱਚੀ ਇੱਟ। ਪਹਿਲਾਂ ਆਪਣੇ ਕੱਚੇ ਪਿਓ ਦੇ ਬਣੋ, ਫਿਰ ਪੱਕੀ ਇੱਟ ਬਣੇਗੀ ਇਹਦੀ। ਤੂੰ ਇਹਨੂੰ ਨਾਮ ਦੀ ਭੱਠੀ ਚ ਤੁਸੀਂ ਜਲਾਉਣਾ ਹੈਗਾ, ਜਲਾ ਕੇ ਇਹਦੀ ਪੱਕੀ ਇੱਟ ਬਣਾਉਣੀ ਜੀ। ਜਦੋਂ ਪੱਕੀ ਇੱਟ ਬਣ ਜਾ ਉਦੋਂ ਫਿਰ ਜਿਹੜਾ ਅੱਜ ਜਿਸਮ ਦੀ ਕੌਮ ਚਲੀ ਜਾਂਦੀ ਜੀ, ਉਹ ਹੈਗਾ ਰਾਮ ਰਾਜੇ। ਤੇ ਇਹ ਜਿਹੜਾ ਸਾਰੀ ਚੀਜ਼ਾਂ ਹੈਗੀਆਂ ਨੇ ਬਹੁਤ ਆਸਾਨੀ ਨਾਲ ਕ੍ਰਿਸਚੈਨਿਟੀ ਚ ਮਿਲਦੀਆਂ ਨੇ। ਜੇ ਨਾਨਕ ਦਾ ਪ੍ਰਚਾਰ ਹੈਗਾ ਇਹ ਉੱਚੇ ਦਰਜੇ ਦਾ ਹੈਗਾ, ਤੇ ਜਿਹੜਾ ਹੈਗਾ ਕ੍ਰਾਈਸਟ ਜੀਸਸ ਨੇ ਕੀਤਾ ਸੀਗਾ ਉਹ ਬਹੁਤ ਸੌਖਾ ਹੈਗਾ। ਤੇ ਨਾਲੇ ਉਹ ਜਿਹੜਾ ਸੀਗੀ ਪ੍ਰੋਮਿਸ ਲੈਂਡ ਜਿਹੜੀ ਹੈਗੀ ਉਹ ਗਾਰਡਨ ਆਫ ਈਡਨ ਹੈਗੀ ਸਪੈਸ਼ਲ। ਤੇ ਉਹਨਾਂ ਨੇ ਉਹ ਸਪੈਸ਼ਲ ਜਿਹੜਾ ਸੀਗਾ ਪ੍ਰਚਾਰ ਕੀਤਾ ਹੈਗਾ। ਤੇ ਉਹਦੇ ਤੇ ਜਿਹੜੀ ਪ੍ਰੈਡਿਕਸ਼ਨ ਵੀ ਦਿੱਤੀਆਂ ਨੇ ਕਿ ਐਟੋਮਿਕ ਵਾਰ ਕਦੋਂ ਲੱਗੇਗੀ, ਉਹ ਹੈਗਾ ਮਾਥਿਊ 13:24-30 ਕਿ ਜਦੋਂ ਕਲਯੁਗ ਦਾ ਅਖੀਰ ਆਇਆ ਇਹਨਾਂ ਨੂੰ ਇਕੱਠੇ ਕਰਕੇ ਜਲਾਵਾਂਗਾ। ਉਹ ਅੱਜ ਇਕੱਠੇ ਕਰ ਲਏ ਨੇ ਤੇ ਇਹਨਾਂ ਦੀ ਜੁਲਾਈ ਹੋਵੇਗੀ 14 May 2023 ਵਿੱਚ। ਬਹੁਤ ਹੀ ਦੂਰ ਨਹੀਂ ਹੈਗੀ, ਆ ਜਿਹੜੇ ਹਾਲਾਤ ਬਿਗੜ ਰਹੇ ਨਾ ਇਹ ਇੱਕਦਮ ਦੇ ਗੰਢੇ ਹੈਗੇ ਨੇ। ਦੁਨੀਆਂ 'ਚ ਬਹੁਤ ਗੜਬੜ ਹੋਣੀ ਹੈਗੀ, ਇਸ ਕਰਕੇ ਤੁਸੀਂ ਆਪਣੇ ਹੋਸ਼ ਨਾ ਚੱਲੋ। ਤੇ ਹੈਗਾ ਜਿਹੜਾ ਨਾ ਇਹ ਕ੍ਰਿਸਚੈਨਿਟੀ ਅਤੇ ਸਿੱਖ ਵੀ ਦੋਨਾਂ 'ਚ ਚੱਲਦਾ ਹੈਗਾ, ਇੱਕੋ ਹੀ ਹੈਗਾ ਰੱਬ, ਦੋ ਨਹੀਂ ਹੈਗੇ ਰੱਬ। ਅਤੇ ਆਹ ਹੈਗਾ ਜੌਨ ਦੀ ਬਾਪਟਿਸਟ, ਕਿ ਉੱਥੇ ਜਿਹੜੇ ਸੀਗੇ ਨਾ ਜਿਊ ਜਿਹੜਾ ਹੈਗਾ ਉਹ ਜਿੱਦਾਂ ਹਿੰਦੂ ਸਿੱਖ ਮੁਸਲਮਾਨ ਹੁੰਦਾ ਇਹ ਸਪਿਰਚੁਅਲ ਸੈਲਫ ਰੂਹਾਨੀ ਸੈਲਫ ਹੈਗਾ, ਸੂਖਸ਼ਮ ਰੂਪ ਹੈਗਾ, ਇਹ ਬਿੰਦੀ ਰੂਪ ਨਹੀਂ ਹੈਗਾ। ਉਹਨਾਂ ਨੇ ਜੀਵ ਜਿਹੜਾ ਸੀਗਾ ਬਿੰਦੀ ਰੂਪ ਬਣਾ ਲਿਆ, ਯਾਨੀ ਜਿਸਮ ਦੇ ਜੀਵ ਬਣ ਗਏ। ਜਦੋਂ ਜਿਸਮ ਦੇ ਜੀਵ ਬਣ ਗਏ ਤਾਂ ਉਹਨਾਂ ਦਾ ਜਿਹੜਾ ਤੋਲਕ ਸੀਗਾ ਇਬਰਾਹਿਮ ਨਾਲ ਟੁੱਟ ਜਾਂਦਾ ਹੈਗਾ, ਉਹਦੇ ਨਾਲ ਅਨਫੇਟ ਕੁਝ ਹੋ ਗਿਆ। ਅਨਫੇਟ ਕੁਝ ਉਹਦੇ ਨਾਲ ਅਨਫੇਟ ਕੁਝ ਜਾਵੇ, ਕਦੇ ਕਰਕੇ ਪਹਿਲਾਂ ਜਿਹੜਾ ਸਤਿਗੁਰੂ ਸੀ ਉਹ ਮਿਡਲ ਈਸਟ ਵਿੱਚ ਆਇਆ। ਕਿ ਇਹ ਹੁੰਦੇ ਪੱਕੇ ਹਰਾਮੀ ਜਿਹੜੇ ਆਪਣੇ ਜਿਸਮ ਦੇ ਬਣ ਜਾਂਦੇ ਨੇ, ਜਿੱਦਾਂ ਆਪਣੀ ਕੌਮ ਕਹਿੰਦੇ ਨਾ ਸਿੱਖ ਕੌਮ ਸਿੱਖ ਪੰਥ ਹੈਗਾ, ਮੇਰੀ ਕੌਮ ਜੱਟ ਹੈਗੀ। ਜੇ ਮੈਂ ਆਪਣੀ ਕੌਮ ਸਿੱਖ ਕਹਾਂ ਮੈਂ ਪੱਕਾ ਹਰਾਮੀ ਬਣਦਾ, ਆਪਣੀ ਜੱਟ ਕੌਮ ਨੂੰ ਜਵਾਬ ਦੇ ਕੇ ਤੇ ਮੈਂ ਹੋਰ ਕੌਮਾਂ ਝੂੜਦਾ ਫਿਰਦਾ। ਇਹ ਹੈਗਾ ਆਪਣੇ ਇੱਥੇ ਉਹਨੇ ਆਪਣੇ ਉਹਨਾਂ ਨੂੰ ਪਿਓ ਦਾ ਬਣਾਇਆ ਸੀਗਾ, ਜੌਨ ਦੀ ਬਾਪਟ ਸੀ ਬਾਹਮਣ ਸੀਗਾ, ਉਹਨਾਂ ਨੂੰ ਡੁਬਕੀ ਦਿੱਤੀ ਸੀ ਪਾਣੀ 'ਚ ਇਬਰਾਹਿਮ ਦੇ ਨਾਂ 'ਤੇ, ਅਤੇ ਜੀਜ਼ ਨੂੰ ਦਿੱਤੀ ਸੀ ਉਹਦੇ ਪਿਓ ਯਾਵੇ ਦੇ ਨਾਂ 'ਤੇ, ਬ੍ਰਹਮਾ ਦੇ ਨਾਂ 'ਤੇ। ਉਹ ਜਿਹੜੀ ਸੀ ਆਪਣੇ ਜਿਹੜੇ ਆਪਣੇ ਪਿਓ ਦੇ ਪੁੱਤਰ ਬਣਦੇ ਨਾ, ਉਹ ਜਿਹੜੀ ਹੋਮੇ ਸੀ ਉਹ ਜਲਾਉਣੀ ਪੈਂਦੀ ਸੀ, ਉਹਨੂੰ ਤੁਸੀਂ ਕਾਬੂ ਕਰਨਾ ਹੈਗਾ। ਨਹੀਂ ਤਾਂ ਮੈਂ ਕਰੋਗੇ ਤਾਂ ਸੁਰਤੀ ਨਹੀਂ ਆਏਗੀ, ਪਾਰ ਬ੍ਰਹਮ ਦੀ ਸੁਰਤੀ ਨਹੀਂ ਆਏਗੀ। ਇਸ ਕਰਕੇ ਇਹ ਜਿਹੜਾ ਬੀਜ ਹੁੰਦਾ ਬੀਜਣਾ ਪੈਂਦਾ ਹੈਗਾ, ਬੀਜ ਕੇ ਤੇ ਪੌਦਾ ਕੱਢਣਾ ਪੈਂਦਾ। ਜਦੋਂ ਪੌਦਾ ਨਿਕਲਦਾ ਉਹਦਾ ਬੀਜ ਨਾਸ਼ ਹੋ ਜਾਂਦਾ ਹੈਗਾ, ਪਰ ਉਹਦੀ ਸ਼ਨਾਖਤ ਜਿਹੜੀ ਹੈਗੀ ਉਹ ਪੌਦੇ 'ਚ ਆ ਜਾਂਦੀ ਹੈਗੀ, ਇਹਨੂੰ ਕਹਿੰਦੇ ਇੰਪਲੀਸਿਟ। ਅਤੇ ਉਹ ਜਿਹੜਾ ਪੌਦਾ ਹੈਗਾ ਉਹਨੇ ਇਹ ਫਲ ਲਿਆਉਣਾ ਹੈਗਾ, ਅਤੇ ਉਹੀ ਹੈਗਾ ਜਿੰਦਾ ਟਵਾਈਸ ਬੋਰਨ ਉਹਨੂੰ ਕਹਿੰਦੇ ਨੇ, ਉਹਨੇ ਯਾਰ ਢੀੜੀ ਗਰੀ ਲੱਭਦੀ ਹੈਗੀ, ਮਨ ਉਹਦਾ ਚੱਲਦਿਆ ਹੋਇਆ ਹੈਗਾ। ਜਿਹੜਾ ਪੌਦਾ ਬਣਾ ਲਿਆ ਉਹਨੂੰ ਪਤਾ ਵੀ ਇੱਕ ਪਿਤਾ ਹਮ ਬਾੜੇ ਖੁਸ਼ ਕੇ ਇੱਥੇ ਫਿਰ ਅੰਦਰ ਉਹ ਬਣਦਾ ਹੈਗਾ ਐਸ ਰਾਮ ਰਾਜੇ 'ਚ। ਇੱਥੇ ਹੈਗਾ ਸਾਡਾ ਇੱਕ ਪਿਤਾ ਹਮ ਬਾੜੇ ਖੁਸ਼ ਕੇ, ਸਾਡੀ ਰੂਹ ਇੱਥੇ ਤੁਹਾਡਾ ਰੱਖਦੀ ਕਿ ਪਾਰ ਬ੍ਰਹਮ ਰੂਹ ਦਾ ਪਿਤਾ ਹੈਗਾ, ਜਿਸਮ ਦਾ ਨਹੀਂ ਹੈਗਾ।
ਇੱਥੇ ਬ੍ਰਹਮਾ ਜਿਹੜਾ ਜਿਸਮ ਦਾ ਹੈਗਾ, ਹਰ ਇੱਕ ਦਾ ਆਪਣਾ ਆਪਣਾ ਪਿਓ ਤੇ ਕਬੀਲੇ ਹੈਗੇ ਨੇ, ਇੱਥੇ ਸਾਡਾ ਏਕ ਪਿਤਾ ਹਮ ਬਾਰਿਕ ਹੋ ਚੁੱਕੇ। ਤੇ ਜਦੋਂ ਇਹ ਹੋ ਜਾਏਗਾ ਫਿਰ ਵਿਸ਼ਾਲ ਜੀ ਜਿਸਮ ਦੀ ਔਰਤ ਹੋਵੇ ਜਾਂ ਆਦਮੀ ਹੋਵੇ, ਉਸ ਤੱਕ ਉਹਦੇ ਪੁੱਤਰ ਹੁੰਦੇ ਨੇ। ਫਿਰ ਜਿਹੜੀ ਸੀ ਪਰ ਮੀਰਾ ਬਾਈ ਉਹ ਭਾਈ ਸੀਗੀ, ਭੈਣ ਬਹਿਣ ਨਹੀਂ ਸੀਗੀ। ਭਾਈ ਦਾ ਮਤਲਬ ਸਨ ਆਫ ਗੋਡ, ਉਹਦੀ ਪੁੱਤਰੀ ਨਹੀਂ ਸੀਗੀ। ਤੇ ਇੱਥੋਂ ਸਾਰੇ ਆਪਾਂ ਉਹਦੇ ਭਗਤ ਜਿਹੜੇ ਹੁੰਦੇ ਨੇ ਉਹਦੇ ਪੁੱਤਰ ਹੁੰਦੇ ਨੇ, ਉਹਨਾਂ ਨੂੰ ਜਨ ਕਹੀ ਜਾਂਦਾ ਜਨ। ਤੇ ਇਹ ਹੈਗਾ ਰਾਮ ਰਾਜੇ, ਇੱਥੇ ਜਾਤ ਪਾਤ ਵੀ ਚੱਲਦੀ, ਇੱਥੇ ਕਰਮ, ਇੱਥੇ ਕਰਮ ਨਾਲ ਉਹਦੀ ਪਛਾਣ ਹੁੰਦੀ ਜੀ। ਸਹਿ ਜਾਤ ਸਹਿ ਪਾਤ ਜਿਉਂ ਜਾਂ ਕਰਮ ਕਮਾਉਂਦੇ, ਇੱਥੇ ਜਾਤ ਜਨਮ ਨਾਲ, ਇੱਥੇ ਜਾਤ ਕਰਮ ਨਾਲ। ਤੇ ਇਹੋ ਇਹ ਇੰਟਰੋਡਕਸ਼ਨ ਦੇ ਕੇ ਮੈਂ ਤੁਹਾਨੂੰ ਹੁਣ ਇੱਕ ਸ਼ਲੋਕ ਹੈਗਾ ਉਹ ਤੁਹਾਨੂੰ ਸਮਝ ਆ ਜਾਏਗੀ ਹੁੰਦਿਆਂ ਛੇਤੀ ਦੇਣੀ। ਸੁਪਨੰਗ ਗੱਟ ਦੂਜਾ ਮਹੱਲਾ ਪੰਜਵਾਂ, ਤੁਧ ਤੇ ਦੂਜਾ ਨਾਹੀਂ ਕੋਏ। ਇਹ ਹੈਗਾ ਜਿਹੜੇ ਸਤਿਗੁਰੂ ਅਰਜਨ ਦੇਵ ਜੀ ਸੀਗੇ ਉਹ ਚੌਥੇ ਪਦ ਦੇ ਸੀਗੇ, ਅਖੀਰਲੇ ਪਦ ਤੇ। ਤੇ ਉਹ ਕਹਿੰਦੇ ਵੀ ਤੇਰੇ ਬਿਨਾਂ ਹੋਰ ਕੋਈ ਨਹੀਂ ਹੈਗਾ, ਕਿ ਉਹ ਸਾਰਿਆਂ ਨੂੰ ਉੱਚੇ ਦਰਜੇ ਚ ਗਏ ਹੋਏ ਸੀਗੇ। ਤੂੰ ਕਰਤਾਰ ਕਰੇ ਸੋ ਹੋਏ, ਤੂੰ ਤੂੰ ਕਰਤਾਰ ਹੈਗਾ, ਜੋ ਕਰਤਾ ਉਹੀ ਹੁੰਦਾ ਗਾ। ਇਹਨੂੰ ਕਹਿੰਦੇ ਇਨਸ਼ ਅੱਲਾ, ਇਹ ਜਿਹੜਾ ਹੈਗਾ ਨਾ ਮੁੱਲਾ ਕਹਿੰਦੇ ਇਨਸ਼ ਅੱਲਾ, ਇਹ ਹੈਗਾ ਤਾਂ ਆਪਣੀ ਇਨਸ਼ ਮੁੱਲਾ ਕਰਦੇ ਨੇ ਤੇ ਕਹਿੰਦੇ ਮੂੰਹ ਤੋਂ ਇਨਸ਼ ਅੱਲਾ, ਇਹ ਗਲਤ ਹੈਗਾ। ਤੇ ਇਹਨਾਂ ਨੂੰ ਪੁੱਛਿਆ ਕਰੋ ਕਿ ਇਨਸ਼ ਅੱਲਾ ਤੇ ਇਨਸ਼ ਮੁੱਲਾ ਚ ਕੀ ਫਰਕ ਹੈਗਾ। ਫਿਰ ਦੇਖਿਆ ਜੇ ਕਿੱਦਾਂ ਜਿੱਦਾਂ ਉਖੜੀ ਖੁਆੜੀ ਵਾਂਗਣ ਪੈਂਦੇ ਤੁਹਾਨੂੰ, ਕਿਉਂ ਇਹਨਾਂ ਦੇ ਜਿਹੜਾ ਨਾ ਬਾਣੀ ਨਾਲ ਜਿਹੜਾ ਹੁੰਦਾ ਹਿਪੋਕ੍ਰੇਸੀ ਅੱਗੇ ਜੀ ਉਹ ਤੋੜੀ ਗਈ ਹੈਗੀ ਨਕਾਰੀ। ਤੇ ਇਹਨਾਂ ਨੇ ਮੈਂ ਕਹਿ ਦਿੰਦਾ ਵੀ ਮੈਂ ਵੀ ਮੁਸਲਮਾਨ ਹੈਗਾ, ਨਾ ਸੁਨਤ ਕਰਦਾ, ਨਾ ਹੱਜ ਜਾਂਦਾ, ਨਾ ਨਮਾਜ਼ ਪੜ੍ਹਦਾ, ਕੁਛ ਨਹੀਂ ਕਰਦਾ। ਤੇ ਮੁਸਲਮਾਨ ਲਈ ਚਾਰ ਚੀਜ਼ਾਂ ਚਾਹੀਦੀਆਂ ਨੇ, ਉਹਦੇ ਕੋਲ ਸ਼ਰਮ ਹੋਵੇ, ਸੱਚ ਬੋਲੇ, ਸੰਤੋਖੀ ਹੋਵੇ ਤੇ ਦਇਆਵਾਨ ਹੋਵੇ। ਮੁਸਲਮਾਨ ਮੋਮਦਿਲ ਹੋਵੇ, ਅੰਤਰ ਦੀ ਮਨ ਦਿਲ ਚਿੱਤ ਹੋਵੇ, ਉਹ ਮੁਸਲਮਾਨ ਹੁੰਦਾ ਹੈਗਾ। ਇਹ ਨਹੀਂ ਜਿਹੜਾ ਸੁਨਤ ਕਰਕੇ ਤਾਂ ਮੁਸਲਮਾਨ ਬਣ ਗਏ। ਸੁਨਤ ਹੈਗੀ ਇਬਰਾਹਿਮ ਦੀ, ਆਇਜ਼ਕ ਤੋਂ ਟ੍ਰਾਈਬਲ ਮਾਰਕ ਹੈਗਾ, ਹੋਰ ਕੋਈ ਨਹੀਂ ਕਰ ਸਕਦਾ। ਸੁਨਤ ਕਰਕੇ ਤਾਂ ਪਹਿਲਾਂ ਪੱਕੇ ਹਰਾਮੀ ਬਣਦੇ ਨਾ, ਫਿਰ ਉਹ ਹਰਾਮੀ ਵਾਲੇ ਜਿਹੜਾ ਹੈਗਾ ਕਰਾਉਂਦੇ ਨੇ ਕੰਮ, ਇਹਨਾਂ ਤੋਂ ਅਕਲ ਹੈ ਨਹੀਂ ਨਾ। ਤੁਧ ਫਿਰ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਜੋ ਕਰਦਾ ਤੇਰੇ ਤੇ ਹੁੰਦਾ ਹੈਗਾ। ਇਨਸ਼ਾਅੱਲਾ ਜਿਹੜਾ ਅੱਲਾ ਅਰਬ ਹੈਗਾ, ਇਹਨਾਂ ਨੂੰ ਜਿਹੜੇ ਨਾ ਮੁਹੰਮਦ ਨੇ ਇਹਨਾਂ ਨੂੰ ਪੁੱਛੇ ਅੱਲਾ ਦਾ ਓਰੀਜਨ ਕੀ ਹੈਗਾ। ਅੱਲਾ ਦਾ ਓਰੀਜਨ ਇੱਲਾ ਜੋ ਹੈਗਾ, ਇੱਲਾ ਹੁੰਦਾ ਕਬੀਲੇ ਦਾ ਪਿਓ। ਕਾਬਾ ਜਿਹੜਾ ਸੀਗਾ ਉੱਥੇ 365 ਇੱਲਾ ਪਏ ਸੀਗੇ ਕਬੀਲਿਆਂ ਦੇ ਪਿਓ। ਕਾਬਾ ਹੈਗਾ ਆਦਮ ਦਾ ਮੰਦਰ ਹੈਗਾ, ਸ਼ਿਵ ਦਾ ਮੰਦਰ, ਤੇ ਉੱਥੇ 365 ਪਏ ਹੁੰਦੇ ਸੀ ਕਬੀਲੇ। ਤੇ ਮੁਹੰਮਦ ਸਾਹਿਬ ਕਹਿੰਦੇ ਇਹਨਾਂ ਦਾ ਵੇਲਾ ਨਹੀਂ ਹੈਗਾ, ਹੁਣ ਤਾਂ ਅਲੀਲਾ ਦਾ ਵੇਲਾ ਹੈਗਾ। ਅਲੀਲਾ ਅੱਲਾ ਦੀ ਫਾਦਰ ਸਪਿਰਚੁਅਲ, ਬਾਕੀ ਹੈਗਾ ਇਹਨਾਂ ਚ ਜਿਹੜੇ ਇਜਿਪਟ ਲੋਕ ਹੈਗੇ ਨੇ ਇਹ ਯਹੂਦੀਆਂ ਨਾਲ ਕਈ ਗੁਣਾ ਚੰਗੇ ਹੈਗੇ ਨੇ। ਇਹਨਾਂ ਦੀ ਜਿਹੜੀ ਹੈਗੀ ਮਜ਼ਬੀ ਤਲੀਮ ਹੈਗੀ ਉਹਨਾਂ ਨਾਲੋਂ ਚੰਗੀ ਹੈਗੀ। ਤੇਰਾ ਜੋਰ ਤੇਰਾ ਮਨ ਟੇਕ, ਕਿਤੇ ਵੀ ਤੇਰਾ ਹੀ ਜੋਰ ਹੈਗਾ, ਤੇਰੀ ਮਨ ਸਾਡੀ ਚ ਟੇਕ ਹੈਗੀ। ਸਦਾ ਸਦਾ ਜਪ ਨਾਨਕ ਏਕ, ਵੀ ਹਮੇਸ਼ਾ ਹਮੇਸ਼ਾ ਇੱਕੋ ਹੀ ਜਪ, ਇੱਕੋ ਹੀ ਜਪਦੇ ਆ ਏਕ ਬੋਲੇਗਾ। ਆਹ ਜਿਹੜਾ ਹੈਗਾ ਨਾ ਇੰਟਰਫੇਸ, ਇਹਨਾਂ ਨੂੰ ਪੁੱਛੇ ਵੀ ਗੋਡ ਕਿੰਨੇ ਹੈਗੇ ਨੇ, ਸਾਰੇ ਕਹਿਣਗੇ ਇੱਕ ਗੋਡ ਹੈਗਾ। ਜੇ ਇੱਕ ਗੋਡ ਹੈਗਾ ਤਾਂ ਉਹਦੀ ਟੇਸਟ ਵੀ ਇੱਕ ਹੋਣੀ ਚਾਹੀਦੀ, ਦੋ ਨਹੀਂ ਹੋਣੀਆਂ, ਤਿੰਨ ਨਹੀਂ ਹੋਣੀਆਂ।
ਤੇ ਆ ਜਿਹੜੀ ਇੰਟਰਫੇਸ ਕਿੱਥੋਂ ਆ ਗਈ? ਇਹ ਅੰਧਪੁਰੇ ਦਾ ਇੱਕ ਨਮੂਨਾ ਹੈਗਾ, ਇੰਟਰਫੇਸ ਅੰਨਿਆਂ ਦਾ ਜੋੜ। ਸਭ ਉੱਪਰ ਪਾਰ ਬ੍ਰਹਮ ਦਾ ਤਾਰ, ਸਭ ਉੱਪਰ ਸਾਰਿਆਂ ਦੇ ਉੱਪਰ ਜਿਹੜਾ ਹੈਗਾ ਪਾਰ ਬ੍ਰਹਮ ਦਾ ਤਾਰ ਹੈਗਾ। ਇਹ ਜਿਹੜਾ ਅਸੀਂ ਆਪਣੇ ਸਤਿਗੁਰ ਅੰਗਦ ਦੇਵ ਜੀ ਇਹਨਾਂ ਨੇ ਸਿੱਖੀ ਦਾ ਧੁਰਾ ਰੱਖਿਆ, ਇਹ ਆਪਣੇ ਜਿੱਥੇ ਪਿੰਡ ਸੀਗੇ ਗਏ ਹੋਏ, ਉੱਥੇ ਇੱਕ ਸੀਗਾ ਤਪਾ, ਤਪਾ ਉਹ ਕਰਦਾ ਹੁੰਦਾ ਸੀ, ਮੈਂ ਮੀਂਹ ਬਣਾ ਦਿੰਦਾ, ਮੈਂ ਆਹ ਕਰ ਦਿੰਦਾ ਸਾਰਾ ਕੁਛ। ਹੁਣ ਤਪਾ ਵਗੈਰਾ ਜਿਹੜੇ ਹੈਗੇ ਨੇ ਉਹ ਆਦਮ ਦੇ ਹੈਗੇ ਨੇ, ਯਾਨੀ ਕਿ ਬ੍ਰਹਮਾ ਦੇ, ਜਿੱਦਾਂ ਆ ਜੋ ਦੀ ਵਾਪਸ ਹੈਗਾ ਨਾ, ਇਹ ਤਪੇ ਵਾਲਾ ਹਿਸਾਬ ਹੈਗਾ। ਤੇ ਉੱਥੇ ਮੀਂਹ ਜੀ ਪੈਂਦਾ ਸੀ ਤਾਂ ਉਹ ਤਪਾ ਕਹਿੰਦਾ ਮੈਂ ਭਰਾ ਦਿੰਦਾ, ਤੇ ਫਿਰ ਉਹਨਾਂ ਕਹਿੰਦਾ ਇਹ ਜਿਹੜਾ ਹੈਗਾ ਤੁਸੀਂ ਇੱਥੇ ਲਿਆਉਂਦਾ ਤੇ ਇਹਨੂੰ ਅੰਗਦ ਦੇਵ ਜੀ ਨੂੰ ਇਹਨੂੰ ਤੁਸੀਂ ਕੱਢ ਦਿਓ। ਤੇ ਅੰਗਦ ਦੇਵ ਜੀ ਚਲੇ ਗਏ ਦੂਏ ਪਿੰਡ, ਤੇ ਫਿਰ ਵੀ ਨਹੀਂ ਮਿਥਿਆ। ਫਿਰ ਉਹਨਾਂ ਨੂੰ ਅਕਲ ਆਈ ਤੇ ਉਹਨਾਂ ਨੇ ਆਪਣੇ ਅੰਗਦ ਦੇਵ ਜੀ ਨੂੰ ਫਿਰ ਪਿੰਡ ਬੁਲਾਇਆ, ਤੇ ਉਹਨਾਂ ਨੇ ਫਿਰ ਉਹਨਾਂ ਨੂੰ ਪੈਗਾਮ ਦਿੱਤਾ ਵੀ ਇਹ ਜਿਹੜਾ ਸਾਰਾ ਕੰਮ ਹੁੰਦਾ ਹੁਣ ਪਾਰ ਬ੍ਰਹਮ ਦੇ ਹੱਥ ਹੈਗਾ, ਪਾਰ ਬ੍ਰਹਮ ਬ੍ਰਹਮਾ ਤੋਂ ਉੱਪਰ ਹੈਗਾ, ਮੀਂਹ ਨੇਰੀ ਵਗੈਰਾ ਬ੍ਰਹਮਾ ਕਰਦਾ ਹੈਗਾ, ਪਾਰ ਬ੍ਰਹਮ ਉਹਦੇ ਤੋਂ ਉੱਪਰ ਹੈਗਾ, ਯਾਨੀ ਕਿ ਕੰਟਰੋਲ ਪਾਰ ਬ੍ਰਹਮ ਕਰਦਾ ਹੈਗਾ, ਉਹਦਾ ਜ਼ੋਰ ਹੈਗਾ। ਤੇ ਜਦੋਂ ਉਹਨਾਂ ਨੇ ਉਹਨੇ ਮਰਤਹਿਤ ਕਰ ਲਿਆ ਨਾ ਆਪਣੇ ਆਪ ਨੂੰ ਇਨਸ਼ਾਲਾ ਦੇ, ਫਿਰ ਉੱਥੇ ਮੀਂਹ ਵੀ ਪਿਆ, ਸਭ ਕੁਛ ਹੋਇਆ। ਤੇ ਲੋਕਾਂ ਨੂੰ ਇਹ ਦੱਸਣਾ ਸੀ ਵੀ ਹੁਣ ਜਿਹੜਾ ਸਮਾਂ ਹੈਗਾ ਇਹ ਅੱਲਾ ਦਾ ਹੈਗਾ, ਤੇ ਉਹ ਜਾਂਦਾ ਰਿਹਾ ਜਿਹੜਾ ਸੀਗਾ ਬਾਹਮਣਾ ਤੇ ਉਹ ਮੁੱਲਾ ਦਾ ਤੇ ਹੋਰ ਸੀਗੇ। ਤੇਰਾ ਜੋਤ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ, ਸਭ ਉੱਪਰ ਪਾਪ ਬ੍ਰਹਮ ਦਤਾਰ, ਉਹੀ ਦਤਾਰ ਹੈਗਾ, ਉਹੀ ਮੀਂਹ ਬਣਾਉਂਦਾ, ਉਹੀ ਤੁਹਾਡੇ ਚ ਕਿਰਪਾ ਕਰਦਾ ਹੈਗਾ। ਤੇਰੀ ਟੇਕ ਤੇਰਾ ਆਧਾਰ, ਤੇਰੀ ਟੇਕ ਵੀ ਸਾਨੂੰ ਤੇਰੀ ਤੇਰਾ ਆਸਰਾ ਹੈਗਾ, ਤੇ ਤੇਰਾ ਹੀ ਆਧਾਰ ਹੈਗਾ ਸਾਡੇ, ਜਦੋਂ ਅਸੀਂ ਤੇਰੇ ਬਿਨਾਂ ਸਾਨੂੰ ਰੱਜ ਨਹੀਂ ਆਉਂਦਾ, ਆਧਾਰ ਹੈਗਾ ਸਾਨੂੰ, ਬੇਚਾਰਾ ਸਬਰ ਹੈਗਾ ਸਾਨੂੰ ਰਹਾਉ। ਹੈ ਤੂੰ ਹੈ ਤੂੰ ਹੋਵਨ ਹਾਰ, ਕਹਿੰਦੇ ਵੀ ਤੂੰ ਹੈਗਾ ਕਿ ਤੂੰ ਹੀ ਹੋਵਨ ਹਾਰ ਹੈਗਾ, ਅਗਮ ਅਗਾਦ ਊਚ ਅਪਾਰ, ਅਗਮ ਮਗਰ ਅਗਾਦ ਸ਼ੁਰੂ ਤੋਂ ਤੂੰ ਹੀ ਹੈਗਾ, ਫਰੋਮ ਦੀ ਬਿਗਨਿੰਗ ਉੱਚਾ ਪਾਠ ਸਿਰ ਤੇਰਾ ਸਾਰਿਆਂ ਨੂੰ ਉੱਚਾ ਦਰਜਾ ਹੈਗਾ। ਜੋ ਤੁਧ ਸੇਵੇ ਤਿੰਨ ਭਉ ਦੁੱਖ ਨਾਹੀ, ਜਿਹੜਾ ਹੈਗਾ ਭਉ ਹੈਗਾ ਨਾ ਇਹ ਹੈਗਾ ਆਪਣੀ ਬੁੱਧੀ ਨੂੰ ਹੁੰਦਾ ਹੈਗਾ, ਜਿਹੜਾ ਚਾਰ ਕਿਸਮ ਦੇ ਹੁੰਦੇ ਨਾ ਆਪਣੇ, ਇੱਕ ਹੁੰਦਾ ਡਰ, ਡਰ ਹੁੰਦਾ ਜਿਸਮ ਦਾ ਇਹਨੂੰ ਕੁੱਟ ਪੈਗੀ, ਜਿਹੜਾ ਮਨ ਦਾ ਹੁੰਦਾ ਨਾ ਉਹਨੂੰ ਹੁੰਦਾ ਭੈ, ਉਹਨੂੰ ਭੈ ਹੁੰਦਾ ਹੈਗਾ ਗੁਰਮੁਖ ਦਾ ਕਿ ਮੇਰੀ ਜਿਹੜੀ ਚਰਾਕੀ ਜਿਹੜੀ ਹੈਗੀ ਜਿਹੜਾ ਮੈਂ ਚੋਰੀ ਕਰ ਰਿਹਾ ਹੈਗਾ ਉਹ ਕਿਤੇ ਗੁਰਮੁਖ ਨਾ ਫੜ ਲਵੇ। ਜਿਹੜਾ ਗੁਰਮੁਖ ਹੁੰਦਾ ਹੈਗਾ ਉਹ ਨਾ ਡਰ ਹੁੰਦਾ, ਨਿਰਭੈ ਹੁੰਦਾ ਹੈਗਾ, ਉਹਨੂੰ ਭਾਉ ਹੁੰਦਾ ਹੈਗਾ ਪਾਰ ਬ੍ਰਹਮ ਦਾ ਕਿਤੇ ਮੇਰੇ ਤੇ ਗਲਤੀ ਨਾ ਹੋ ਜਾਏ, ਇਹ ਜਿਹੜੀ ਉਹਦੀ ਹੈਗਾ ਸੜਕ ਹੈਗੀ ਖੰਡਿਓ ਤਿੱਖੀ ਬਾਹਰੋਂ ਨਿੱਕੀ, ਤੇ ਉਹਨੂੰ ਭਾਉ ਹੁੰਦਾ ਹੈਗਾ। ਜਦੋਂ ਤੁਸੀਂ ਉਹਦਾ ਨਾਮ ਜਪਦੇ ਆ ਨਾ ਉਹ ਭਾਉ ਜਿਹੜਾ ਭੁੱਲਦਾ ਜਾਂਦਾ ਹੈਗਾ, ਉਹ ਜਾਂਦਾ ਰਹਿੰਦਾ, ਕੋਈ ਉਹਦਾ ਭਾਉ ਨਹੀਂ ਰਹਿੰਦਾ, ਤੁਹਾਨੂੰ ਤੁਸੀਂ ਸਿੱਧਾ ਉਹਦੇ ਘਰ ਜਾਂਦੇ ਆ।
तेरी टेक तेरा आधार तू ही है, तू ही जो होनहार। अगम आधार अगम अगाध ऊंच अपार जो तुझ सेवे तिन भाव दुख नहीं। उन्हें भाव दुख है नहीं का कोई भी, कि मैं जब मरांगा तो पिछे मेरी रूह जाएगी। गुर प्रसादी नानक गुण गाए। अच्छा वो जरा गुर है ना हरफ, ये बहुत सारे नहीं जानते इसमें। ये गुर नु गुरु कह देंगे ने, एक गलत है का। जब आप कोई सवार करना हो ना चाहे वो तो कई दादी ये का गुर पता लग जाएगा अपने फार्मूला, ये सवार निकले आएगा। बाणी को समझना जरा है गुर जरा है वो है लॉजिकल रीजनिंग। जब लॉजिकल रीजनिंग जो करोगे जरा उसे तट मोड़ होता उन्होंने लोगो कहते हैं, लोगो उसका नाम है। इस करके वो जरा पार भ्रम मिल जाएगा, गुर प्रसादी नहीं मिल जाएगा। गुर दे लॉन्ग लॉजिकल रीजनिंग करने गुर प्रसाद नानक गुण गाए। ओदे गुर कहते कि नानक जरा ओदे गुर नाल यानी कि लॉजिकली रीजनिंग नाल ओदे गुण गाउंदा है। जरा गुरमुख होंदा वो गुर नाल बोल जाएगा, कदे ओदा नाम गुरमुख है ना। गुर ते मुख मुंह जरा है बोलता है गुर नाल, बे गुरा नहीं बोलता, वो लॉजिकली बोलता है। जो दिसे स तेरा रूप, जो दिसदा मेरे तू ही है जरा ये रूह है ना। चलो किसी को चपेट मारो जब तंग करो वो सच लगती तो वो रूह को लगती ना तंग, रूह जी पाप का पुत्र है। इस करके भगती मार गई जो तुम किसी को मारते नहीं है, किसी कुछ कहते नहीं है। शक्ति मार गई थी जलो छेवे जेडे ना जोत और सच्चे पातशाह थे हर गुरु, तो गुरु गुरु नहीं थे। सृष्टि च गुरु एक भी नहीं, छे सतगुरु हुए ने, चार सच्चे पातशाह हुए ने। एक युग खत्रियां दा है, खत्रियां ने लिख लिख के किताबा लोगों को गुमराह किया है। तो कोई कोई होएगा जरा के सुरती वाला जरा इन्होंने जंगाल चो निकलेगा सीधे राह सोचेगा, जरा सोचेगा उनमें बेवकूफ कहेंगे। जो जो जिसे तेरा रूप सॉरी अपार जो तुर सेवे तिन भाव दुख नाही। गुर प्रसाद नानक गुण गाहे, जो दिसे सो तेरा रूप। जो वे नजर होता कि तू ही हैगा, उन्होंने च कीड़ी च भी तू ही हैगा, हाथी च भी तू ही हैगा, आदमी च भी तू हैगा। गुण निदान गोविंद अनूप, गुण निदान खजाना जरा गुणा का खजाना है वह गोविंद अनूप, वो अनूप हैगा यानी के ओ, नजर नहीं आता ओला जरा गोविंद गो है रोशनी, बिंद होता बीज जरा ओद पुत्र हो जो पुत्र होंगे ने रूप है ने साधु गुरमुख वगैरह। सिमर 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 जन सोए यानी कि तीन ही आएगा, पहला सिमर आएगा मनमुखली क्यों जरा बेमुख है ना वो नहीं सिमर सकता तो उन पता नहीं है। दूजा सिमर आएगा गुरमुखली, तीजा आएगा साधुवाली सिमर जन सोई जन है वह पुत्र वो ही है जो याद करता है, तो याद ही वो जो निशान है वो पुत्र है। नानक कर्म प्राप्त हुए कहते कर्म ना प्राप्त होता, जो थोड़ी कर्म च लिखा तो पाओगे, कर्म हुए तो सतगुरु पाइए।
सतगुरु पाओगे अंदर ना तो अभी सारी बाणी समझ जाएगी, बजाय सतगुरु ने तुम्हें समझ नहीं कर दी। अपना कहते सतगुरु का जीरे दर्जा सी ना, एक आदमी सेंट थॉमस वो साउथ इंडिया च गया सी, साउथ इंडिया च ओनू क्राइस्ट कहिंदे सी, क्राइस्ट का मतलब होता सतगुरु, उस लोग सतगुरु कहिंदे सी थॉमस, जेडे ओहदे तामे सी नाल जेडे बड़े सीगे उन्हां नूं ओह सतगुरु कहिंदे सी, क्राइस्ट क्रिश्चियन नहीं सी कहिंदे। पोप पुछदी पोप गया उत्थे कहिंदा एक क्राइस्ट जी ने, ओह नहीं कोई कहा सकदा अपने आप नूं, उहने उहनां नूं मारिया ते उहनां नूं किताबां पाड़ दित्तियां ते सब कुछ कीता, ते ओह बेचारे फिर पहाड़ां च लुक गए सीगे। उस जगह सीगा शर्म सीगी ते उस धर्म का प्रचार होया सीगा जरा अपनाया सी सेंट थॉमस, उसे कोई भगत नहीं पैदा होया कि उस जिथे शर्म धर्म तो छप खोए टूट करे प्रधान ला लो, वो जिथे शर्म से धर्म ना हो ना उथे भगत होंगे ने, ਉਹਨਾਂ ਚ ਸ਼ਰਮ ਹੈਗੀ ਉਹਨਾਂ ਚ ਜਿਹੜਾ ਮੁੰਡੇ ਦਾ ਨਾਂ ਹੁੰਦਾ ਚਾਰ ਹੁੰਦੇ ਨੇ, ਮੁੰਡੇ ਦਾ ਨਾਂ ਉਹਦੇ ਪਿਓ ਦਾ ਨਾਂ ਉਹਦੇ ਪਿੰਡ ਦਾ ਨਾਂ ਤੇ ਉਹਦਾ ਗੋਤ, ਚੋਣ ਉਹਦੀ ਕਿਤਾਬ ਹੋਈ ਫਲਾਨਾ ਇਹਦਾ ਪਿਓ ਹੈਗਾ ਫਲਾਨੇ ਪਿੰਡ ਚ ਰਹਿੰਦਾ ਹੈਗਾ, ਜਾਤੀ ਔਰ ਬਾਕੀ ਉਹ ਸਾਰਾ ਪਤਾ ਲੱਗ ਜਾਂਦਾ ਹੈਗਾ। ਜੇ ਉਹ ਤੁਹਾਡੇ ਨਾਲ ਬੇਈਮਾਨੀ ਕਰੂਗਾ ਕੁਛ ਏਦਾਂ ਦਾ ਕੰਮ ਕਰੋ, ਤੁਸੀਂ ਉਹਦੇ ਪਿਓ ਕੋਲ ਜਾਓਗੇ ਤੇਰੇ ਪੁੱਤਰ ਨੇ ਮੇਰਾ ਆਹ ਕੀਤਾ, ਪੁੱਤਰ ਨੂੰ ਸ਼ਰਮ ਆਏਗੀ, ਉਹ ਫਿਰ ਪਿਓ ਨੂੰ ਸ਼ਰਮ ਆਏਗੀ, ਪੁੱਤਰ ਨੂੰ ਫਿਰ ਜਾਂਚੇਗਾ ਇਹ ਕੀ ਕਰਦਾ ਸੀ, ਇਸ ਕਰਕੇ ਉਹਨਾਂ ਚ ਸ਼ਰਮ ਨੀ ਉਹਨਾਂ ਚ ਧਰਮ ਹੈਗਾ। ਆਪਣੇ ਸਾਊਥ ਇੰਡੀਆ ਚ ਸੱਚੇ ਨਾਰਥ ਇੰਡੀਆ ਚ ਹੈ ਨੀ ਧਰਮ, ਉੱਥੇ ਕੂੜ ਦਾ ਜਿਹੜਾ ਨਾ ਠੇਕੇਦਾਰ ਹੈਗੇ ਜੀ ਉੱਥੇ, ਪਰ ਮੰਦਰ ਜਿਹੜਾ ਹੈਗਾ ਅੰਮ੍ਰਿਤਸਰੀਏ ਇਹ ਐਪੀ ਸੈਂਟਰ ਹੈਗਾ ਕੂੜ ਦਾ। ਨਾਨਕ ਕਰਮ ਪ੍ਰਾਪਤ ਹੋਏ ਜਿਨ ਜਪਿਆ ਤਿਸਕੋ ਬਲਿਹਾਰ, ਜਿਹੜਾ ਕੋਈ ਜਪਦਾ ਹੈਗਾ ਉਹਨੂੰ ਉਹ ਬੜੇ ਬਲਿਹਾਰ ਮਿਲਣਗੇ, ਬੜਾ ਉਹਨੇ ਖੁਸ਼ ਹੈਗਾ ਵੀ ਉਹਨਾਂ ਨੇ ਜਪਿਆ ਹੈਗਾ। ਨਾਨਕ ਜਿਹੜਾ ਹੈਗਾ ਉਹਦੇ ਨਾਂ ਜਪੇ ਨਾਲ ਢੋਲਕੀ ਵਜਾਉਣਾ ਨੀ ਖੁਸ਼ ਹੁੰਦਾ, ਉਹ ਖੁਸ਼ ਹੁੰਦਾ ਜਦੋਂ ਤੁਸੀਂ ਉਹਦਾ ਜਿਹੜਾ ਉਹਨੇ ਪ੍ਰਚਾਰ ਕੀਤਾ ਜਾਂ ਉਹਦੀ ਤੁਸੀਂ ਗੁਣ ਗਾਓ, ਲੋਕਾਂ ਨੂੰ ਉਹਨਾਂ ਨੂੰ ਦੱਸੋ ਵੀ ਆਹ ਪ੍ਰਚਾਰ ਕੀਤਾ ਹੈਗਾ, ਫਿਰ ਉਹ ਖੁਸ਼ ਹੁੰਦਾ ਹੈਗਾ। ਬਲਹਾਰ ਤਿਸਕੇ ਸੰਗ ਤਰੇ ਸੰਸਾਰ, ਉਹ ਜਿਹੜਾ ਗੁਰਮੁਖ ਹੈਗਾ ਉਹਦੇ ਨਾਲ ਰਲ ਕੇ ਦੂਜੇ ਆਦਮੀ ਫਿਰ ਸੰਸਾਰ ਚੱਲਦੇ ਨੇ, ਜਿਹੜੀ ਗੁਰਮੁਖ ਬਣਾਉਂਦਾ ਹੈਗਾ। ਜੇ ਤੁਹਾਨੂੰ ਸੰਗਤ ਮਨਮੁਖ ਦੀ ਆ ਜਾਏ, ਜਿੱਦਾਂ ਇਹ ਭਾਈ ਹੈਗੇ ਨੇ ਆਪਣੇ ਆ ਜਾਂਦੇ ਕੀਰਤਨ ਹੀ ਨੇ, ਕੀਰਤਨ ਕਰਨ ਵਾਲੇ ਇਹ ਸਾਰੇ ਮਨਮੁੱਖ ਹੈਗੇ ਨੇ, ਇਹ ਕੀਰਤਨ ਕਰਦੇ ਪੈਸੇ ਦੀ ਖਾਤਰ, ਤੇ ਇਹਨਾਂ ਤੁਸੀਂ ਦੇਖੋ ਮਨਮੁੱਖ ਹੈਗੇ, ਤੁਸੀਂ ਇਹਨਾਂ ਨੂੰ ਨਾ ਦਿਓ ਪੈਸੇ ਪੂਰੇ ਤੇ ਕਿੰਨਾ ਬੁੜ ਬੁੜ ਕਰਦੇ ਨੇ। ਤੇ ਤਰੇ ਸੰਸਾਰ ਕੌ ਨਾਨਕ ਪ੍ਰਭ ਲੋਚਾ, ਲੋਚੇ ਲੋਚਾ ਪੂਰ ਸੰਤ ਜਨਾ ਕੀ ਪਾਛਿਓ ਦੂਰ, ਜੇ ਤੁਸੀਂ ਪੂਰਾ ਉਹਨੂੰ ਲੋਚਣਾ ਹੈਗਾ ਤਾਂ ਇੱਕ ਸਾਧੂ ਬਣੋ। ਸਾਧੂ ਜਿਹੜੇ ਹੁੰਦੇ ਨੇ ਉਹਨਾਂ ਨੇ ਦੁਨੀਆਂ ਛੱਡੀ ਹੁੰਦੀ ਹੈਗੀ, ਉਹ ਆਪਣੀ ਡਿਵੋਸ਼ਨ ਉਹ 100% ਜਿਹੜੀ ਹੈਗੀ ਉਹਦੇ ਨਾਮ ਦੇ ਜਪਣੀ ਜੁੜਾਈ ਹੋਈ, ਯਾਨੀ ਕਿ ਉਹਨਾਂ ਦੀ ਜੀਵ ਉੱਤੇ ਹੁੰਦਾ ਨਾਮ। ਸੰਤ ਜਨਾਂ ਕੀ ਬਾਦਸ਼ਾਹ ਦੂਰ, ਉਹਨਾਂ ਦੀ ਧੂੜ ਤੁਸੀਂ ਲੱਭੋ, ਧੂੜ ਦਾ ਮਤਲਬ ਹੈਗਾ ਉਹਨਾਂ ਦੇ ਤੁਸੀਂ ਸੁਣੋ ਉਹਨਾਂ ਤੋਂ। ਤੇ ਜੇ ਹੈਗੇ ਜਿਹੜੇ ਪਖੰਡੀ ਵੀ ਬਣੇ ਹੋਏ ਨੇ ਸਾਧੂ, ਉਹਨਾਂ ਨੇ ਜੇ ਉਹ ਤੋਂ ਨਹੀਂ ਨਿਕਲਣਗੇ ਜੇ ਕੋਈ ਗੁਰਮੁਖ ਅੱਗੇ ਮਿਲੇਗਾ, ਜੇ ਕੋਈ ਗੁਰਮੁਖ ਹੀ ਹੈ ਨੀਗਾ
ਉਹਨਾਂ ਦੀ ਦੁਕਾਨ ਚੱਲਦੀ ਸੀ ਬੜੀ ਸੋਹਣੀ, ਲੋਕਾਂ ਨੂੰ ਲੁੱਟੀ ਜਾਂਦੇ ਨੇ ਤੇ ਸਤਿਗੁਰੂ ਛੇਵੇਂ ਸਤਿਗੁਰੂ ਤੇਗ ਬਹਾਦਰ ਜੀ ਜਦੋਂ ਪ੍ਰਗਟ ਹੋਣਾ ਸੀਗਾ, ਪੰਜ ਤੇ ਸੀਗੇ ਨਾ ਸਤਿਗੁਰੂ ਅਰਜਨ ਦੇਵ ਜੀ, ਛੇਵਾਂ ਸਤਿਗੁਰੂ ਸੀਗਾ ਤੇਗ ਬਹਾਦਰ ਜੀ ਆਖਰੀ, ਤੇ ਜਦੋਂ ਉਹਨੇ ਪ੍ਰਗਟ ਹੋਣਾ ਸੀ ਉਦੋਂ ਬਾਈ ਮੰਜੇ ਖੱਤਰੀ ਲਾਹ ਕੇ ਬਹਿ ਗਏ ਸੀਗੇ। ਜਾਣੀ ਇੰਨੇ ਇਹ ਸ਼ੇਰ ਸੀਗੇ ਲੁੱਟਣ ਵਿੱਚ ਲੋਕਾਂ ਨੂੰ, ਜਦੋਂ ਉਹ ਜਿਉਂਦੇ ਸੀਗੇ ਉਹਨਾਂ ਨੇ ਏਦਾਂ ਸ਼ੇਰੀ ਨਾਲ ਲੁੱਟਿਆ, ਜਦੋਂ ਉਹ ਮਰ ਗਿਆ ਹੈ ਨੀ ਗੇ ਦੁਨੀਆ ਤੇ, ਉਸ ਘਰ ਨੂੰ ਇਹ ਕਿੱਦਾਂ ਨਾਲ ਲੁੱਟਣਗੇ ਹੋਰ, ਇਸ ਕਰਕੇ ਇਹਨਾਂ ਨੇ ਲੁੱਟ ਮਚਾਈ ਹੋਈ ਸੀ ਕੰਪਨੀਆਂ ਨੇ, ਤੇ ਇਹਨਾਂ ਤੋਂ ਬਚਣ ਲਈ ਤੁਹਾਨੂੰ ਪ੍ਰਚਾਰ ਕਰਨਾ ਪੈਣਾ ਹੈਗਾ ਤੇ ਇਹਨਾਂ ਨੂੰ ਨੰਗੇ ਕਰੋ। ਤੇ ਪਾਤਰ ਦੱਸਦੇ ਸੀ ਉਹਦੇ ਸਾਡਾ ਪਿੰਡ ਹੁੰਦਾ ਸੀ ਧਨੂਆ ਨੇ 91 ਆਰ ਗਈ, ਤੇ ਪਾਤਰ ਉੱਥੇ BSc ਕੀਤੀ ਸੀ ਇਹਨਾਂ ਨੇ ਅੰਮ੍ਰਿਤਸਰ ਤੋਂ, ਤੇ ਉੱਥੇ ਉਹਨਾਂ ਪੰਜਾਬੀ ਵਗੈਰਾ ਨੂੰ ਸਮਝਾਉਂਦੇ ਸੀ, ਸਭ ਕੁਛ ਭਾਵ ਬਾਣੀ ਦਾ ਸੀਗਾ ਉਹਨਾਂ ਨੂੰ ਖਿਆਲ, ਤੇ ਉਹ ਆ ਗਏ ਆਪਣੇ ਕਰਤਾਰਪੁਰ ਗਏ, ਲੈ ਆਉਂਦੇ ਸੀਗੇ ਆਪਣੇ ਗੱਡੇ ਤੇ ਲੋਕਾਂ ਤੋਂ ਦਸੌਂਦ ਲੈ ਜਾਣੀ, ਲੋਨ ਲਿਜਾ ਕੇ ਉੱਥੇ ਵੇਚ ਦਿੰਦੀ ਤੇ ਵੇਚ ਕੇ ਤਾਂ ਪੈਸੇ ਬੁੱਝੀ ਚ ਪਾ ਲੈਣੇ, ਲੋਕਾਂ ਨੇ ਤਾਂ ਦੇਣੇ ਵੀ ਉਹ ਕਿਤੇ ਦੇ ਮੂੰਹ ਚ ਪਾਊਗਾ, ਗਰੀਬ ਦੇ ਮੂੰਹ ਚ ਕਿੱਥੇ ਪੈਣਾ ਉਹਨਾਂ ਦੇ ਪੇਟ ਚ ਪਿਆ। ਉਹ ਇਹਨਾਂ ਦੇ ਜਿਹੜਾ ਹੁੰਦਾ ਇੱਦਾਂ ਦੇ ਇੱਕ ਸੰਤ ਹੁੰਦੇ ਨੇ, ਤੇ ਕਿਤੇ ਫਾਦਰ ਨੇ ਉਹਦੇ ਜਦੋਂ ਉੱਥੇ ਉਹਨਾਂ ਦੇ ਪਿੰਡ ਸਾਡੇ ਚ ਜਦੋਂ ਅਸੀਂ ਨਾ ਬੀਜ ਰੱਖੀ ਹੋਈ ਤੇ ਉਹ ਬੈਠੇ ਸੀਗੇ, ਫਾਦਰ ਨੇ ਪੜ੍ਹੀਏ ਆਪਣੇ ਬੀਜ ਉਹਦੇ ਚ ਕਿਤੇ ਪਾਗੀ ਤੁੱਕ ਵੀ ਹੈ ਪਖੰਡੀ ਹੈਗੇ ਤੇ ਇਹਨਾਂ ਨੂੰ ਬਚ ਕੇ ਰਹੋ। ਜਦੋਂ ਫਾਦਰ ਨੇ ਉਹਨਾਂ ਦੀ ਐਕਸਪੋਜੀਸ਼ਨ ਕੀਤੀ ਨਾ ਇਹਨਾਂ ਨੂੰ ਬਚ ਕੇ ਰਹੋ ਪਖੰਡੀ ਹੈਗੇ ਨੇ, ਉਹਨਾਂ ਨੂੰ ਚਿੱਤਰ ਨੂੰ ਅੱਗ ਲੱਗੀ, ਬੁੜ ਬੁੜ ਕਰਦੇ ਕੁਛ ਕੁਛ ਖੜੇ ਹੋਏ ਚਲੇ ਗਏ। ਇਹ ਜਿਹੜੀ ਦਸੌਂਦ ਸੀਗੀ ਇਹ ਹਿੰਦੂ ਕਰਦੇ ਹੁੰਦੇ ਨੇ, ਸਿੱਖ ਨਹੀਂ ਕਰਦੇ ਹੁੰਦੇ, ਸਿੱਖ ਸੁਰਤੀ ਨਾਲ ਦਾਨ ਕਰਦੇ ਨੇ, ਡੋਨੇਟ ਕਿਸੇ ਜਗ੍ਹਾ ਦੀ ਹੋਵੇ ਸੁਰਤ ਉੱਥੇ ਉਹਨਾਂ ਨੂੰ ਦਾਨ ਕਰਦੇ ਨੇ, ਉਹ ਵੀ ਬਈ ਇਹ ਲੱਗੇਗਾ ਜਾ ਕੇ, ਐਵੇਂ ਨਹੀਂ ਕਿ ਸਿੱਖ ਦੇ ਨਾਲ ਜਾ ਕੇ ਪੈਸੇ। ਤੇ ਇਹ ਜਿਹੜਾ ਪਖੰਡ ਬਣਾਇਆ ਇਹਨਾਂ ਨੇ 31 ਵਾਲੇ ਪੈਸੇ ਬਣਾਉਣ ਦਾ ਲੁੱਟਣ ਦਾ, ਇਹਦੇ ਤੋਂ ਬਚ ਕੇ ਰਹੋ, ਇਹਦੀ ਕੋਈ ਦਸੌਂਦ ਨਹੀਂ ਹੈਗੀ ਸਿੱਖਾਂ ਚ, ਜੇ ਕੋਈ ਕਰਦਾ ਹੈਗਾ ਉਹ ਮਨ ਦਾ ਅੰਨਾ ਹੈਗਾ, ਅੱਗੇ ਤੁਹਾਡੀ ਮਰਜ਼ੀ। ਇਹ ਬਾਣੀ ਬਹੁਤ ਕਮਾਲ ਹੈਗੀ ਕਿ ਇਸ ਕਮਾਲ ਨੂੰ ਪੜ੍ਹਨ ਲਈ ਜੇ ਐਪਰੀਸ਼ੀਏਟ ਕਰਨੀ ਤਾਂ ਪਹਿਲਾਂ ਤੁਸੀਂ ਬਾਈਬਲ ਦੇ ਸਾਰਾ ਬਲ ਜਿਹੜੇ ਹੈਗੇ ਨੇ ਉਹ ਉਹਨਾਂ ਦੀ ਵਿਆਖਿਆ ਕਰਕੇ, ਜਿਹੜੇ ਕ੍ਰਿਸਚੀਅਨ ਹੈਗੇ ਨੇ ਜਿਹਨੂੰ ਕਹਿੰਦੇ ਇਹਨਾਂ ਨੂੰ ਦੱਸੋ ਵੀ ਆਹ ਮਤਲਬ ਹੈਗਾ। ਜੌਨ 4 ਹੈਗਾ ਇੱਕ ਸਮੈਰੀਟਨ ਵੂਮਨ ਐਂਡੀ ਮੈਰ, ਸਮੈਰੀਟਨ ਜਿਹੜੇ ਸੀਗੇ ਉਹ ਇੱਕ ਨੇਸ਼ਨ ਆਫ ਪ੍ਰੋਫਿਟ ਸੀਗੇ, ਭਗਤ ਸੀ ਉਹ ਸੀਗੇ ਪ੍ਰੋਫਿਟ, ਯਾਨੀ ਕਿ ਮੋਰਲੀ ਬੜੇ ਸਾਊਂਡ ਸੀਗੇ, ਤੇ ਉਹ ਸਾਰੇ ਭਗਤ ਬਣ ਗਏ ਸੀਗੇ ਜਦੋਂ ਜੀਜੇ ਨੇ ਉਹਨਾਂ ਨੂੰ ਪ੍ਰਚਾਰ ਕੀਤਾ। ਉਹ ਸਮੈਰੀਟਨ ਵੂਮਨ ਜਿਹੜਾ ਸੀਗਾ ਉਹ ਪੰਜ ਜਿਹੜੇ ਆਦਮੀ ਨੇ ਉਹਦੇ ਬਾਹਰ ਉਹਨੇ ਸਾਰੇ ਬਖਸ਼ ਕੀਤੇ ਹੋਏ ਸੀਗੇ, ਤੇ ਜੋ ਬਖਸ਼ ਕੀਤੇ ਹੋਏ ਸੀਗੇ 500 ਲਿਵਿੰਗ ਵਿਦ ਗੋਡ ਬਟ ਨੋ ਮੋਰ ਅਨਬਿਲਡਿੰਗ ਹਰ, ਉਹਦੇ ਤੇ ਕੋਈ ਨਹੀਂ ਸੀ ਕੋਈ ਕੰਮ ਕੀਤਾ, ਉਹਨੇ ਸਾਰਿਆਂ ਤੋਂ ਛੁੱਟੀ ਕੀਤੀ ਹੋਈ ਸੀ ਕੰਮ ਤੋਂ ਨੋ ਮੋਰ ਕਾਰ ਵੀ। ਇਹ ਜਿਹੜੇ ਹੈਗੇ ਨੇ ਗੋਰੇ ਹੈਗੇ ਨੇ ਉਹ ਸਿਰ ਪਸੀਨਾ ਮਸ਼ਹੂਰ ਹੈਗੀ ਆਪਣੇ ਰਸ਼ੀਆ ਤੇ ਹੋਰ ਈਸਟ ਯੂਰਪ ਵਿੱਚ, ਤੇ ਆਕਸਫੋਰਡ ਯੂਨੀਵਰਸਿਟੀ ਮੈਂ ਜਾਣਾ ਉੱਥੇ, ਤੇ ਉਹਨਾਂ ਨੂੰ ਪੁੱਛਿਆ ਵੀ ਡੂ ਯੂ ਨੋ ਸੇਂਟ ਫੋਟੀਨਾ, ਕਹਿੰਦੇ ਸਾਨੂੰ ਨਹੀਂ ਪਤਾ ਸੇਂਟ ਫੋਟੀਨਾ ਕੌਣ ਹੈਗੀ, ਇੰਨੇ ਅੰਨੇ ਹੈਗੇ ਮੰਨਦੇ, ਤੇ ਇਹਦਾ ਜਿਹੜੇ ਪੜ੍ਹਾਉਂਦੇ ਹੈਗੇ ਨੇ ਤੇ ਜਿਹੜੇ ਕਾਲਜਾਂ 'ਚ
एक पैसे कमाउन नहीं करते, उन्होंने डॉक्टर ने पा के चर्च च जाओ ते लोकां नूं लुटो, ते लुटमार मचाई इन्होंने। जदों लुटमार मचाई तां फिर ओ जो चर्च हैगा ओ हुण किथों देवे पैसे, लंगर किथों चलावे, जदों गुरुद्वारे फ्री लंगर हैगा। इन्हां चर्च च बहुत घट हैगा जिहड़ा फ्री लंगर देवेगा, क्यों जो पादरी है वो खाई जाता सारे पैसे। इस करके इन्होंने जागरूक पैदा करो, इन्होंने सिखी तुम समझाओ, इन्होंने बाइबल लैके समझाओ भी आ बाइबल जो लिखा है ना मतलब आएगा, फिर तो गल हुई ना, फिर तो तुम सिख कह सिख का मतलब सिख्या, जिसका तुम भी भुनिया ने सब ना आ गया। ਭੁੱਲਿਆਂ ਦਾ ਸਰਦਾਰ ਜੁੱਤੀਆਂ ਖਾਏਗਾ, ਜੁੱਤੀਆਂ ਇਹਦੇ ਚ ਜਦੋਂ ਜੁੱਤੀਆਂ ਪੈਂਦੀਆਂ ਨੇ ਅਮਰੀਕਾ ਵਿੱਚ ਮਾਰਦੇ ਨੇ, ਉਦੋਂ ਉਹਨਾਂ ਦਾ ਕਸੂਰ ਨੀ ਹੈਗਾ, ਤੁਹਾਡਾ ਕਸੂਰ ਹੈਗਾ। ਬੰਦਾ ਦੋਸ਼ ਮੰਦੀ ਵੀ ਹੈ, ਦੋਸ਼ ਕਰਮੀ ਆਪਣੇ, ਜੋ ਮੈਂ ਕਿਹਾ ਸੋ ਮੈਂ ਕੀ ਪਾਇਆ, ਦੋਸ਼ ਮੰਦੀ ਵੀ ਅਵਰ ਜਗ੍ਹਾ। ਜਦ ਮੈਂ ਕਹਿੰਦਾ ਆਪਣੇ ਆਪ ਨੂੰ ਸਿੱਖ ਹੈ ਨਾ, ਮੈਂ ਫਿਰ ਸਿੱਖਿਆ ਆਪਣੀ ਮਾਂ ਦਾ ਸਿਰ ਨਹੀਂ ਹੈਗਾ, ਤੇ ਜੁੱਤੀਆਂ ਪੈਣੀਆਂ ਵੀ ਲੋਕਾਂ ਨੇ ਮਾਰਨਾ ਹੀ ਹੈਗਾ, ਤੇ ਇਸ ਕਰਕੇ ਹੋਸ਼ ਚਾਓ ਤੇ ਲੋਕਾਂ ਨੂੰ ਸਮਝਾਓ। ਬਹੁਤ ਸੌਖੀ ਜੀ ਬਾਣੀ, ਕੋਈ ਔਖੀ ਹੈ ਨਹੀਂ ਜੀ, ਕੋਈ ਕਾਲਜ ਯੂਨੀਵਰਸਿਟੀ ਜਾਣ ਦੀ ਲੋੜ ਨਹੀਂ ਜੀ। ਮੈਂ ਯੂਨੀਵਰਸਿਟੀ ਦਾ ਲੈਕਚਰਰ ਹੈਗਾ, ਮੈਟਲਰਜੀ ਦਾ ਮੈਟਲ ਸਾਇੰਟਿਸਟ ਹੈਗਾ, ਮੈਂ ਥਿਓਲੋਜੀ ਵਗੈਰਾ ਨਹੀਂ ਪੜ੍ਹੀ ਹੋਈ, ਤੇ ਮੈਂ ਫਿਰ ਇਹਦੀ ਚਰਚਾ ਚ ਜਾਂਦਾ ਤੇ ਇਹਨਾਂ ਦੀ ਯੂਨੀਵਰਸਿਟੀ ਚ ਜਾਂਦਾ ਅਕਸਫੋਰਡ, ਉੱਥੇ ਇਹਨਾਂ ਨੂੰ ਦੱਸਦਾ ਇਹਦਾ ਮਤਲਬ ਇਹਨਾਂ ਦੀ ਪੈਰਾਂ ਬੋਲਦੇ ਜਦੋਂ ਦੱਸਦਾ ਤੇ ਹੈਰਾਨ ਤਾਂ ਹੁੰਦੇ ਨੇ ਪਰ ਮੰਨਦੇ ਨਹੀਂ ਹੈਗੇ। ਉਹ ਇਹੋ ਹੀ ਕਹਿੰਦੇ ਪਹਿਲਾਂ ਜੇ ਇੱਕ ਤਾਰਾ ਆ ਗਈ ਤੇ ਦੂਜਾ ਇਹਨੂੰ ਕੋਈ ਡਿਗਰੀ ਹੈ ਨਹੀਂ ਥਿਓਲੋਜੀ ਦੀ, ਤੇ ਇਹ ਕਿੱਦਾਂ ਦੱਸ ਸਕਦਾ ਇਹਦਾ ਸਾਨੂੰ, ਤੇ ਇਸ ਕਰਕੇ ਆਪ ਆਪ ਹੀ ਮਰਨਗੇ। ਇਹਦੇ ਚ ਆਪ ਹੀ ਮਰਨਗੇ। ਆਪਣਾ ਜਿਹੜਾ ਪ੍ਰਚਾਰ ਤੁਸੀਂ ਬਚਾਓ ਕਰਨਾ ਹੈਗਾ, ਇਹ ਬਾਣੀ ਨਾ ਹੋ ਸਕਦਾ। ਬਾਣੀ ਜਿਹੜਾ ਹੈਗਾ ਇਹ ਆਰਮਰ ਹੈਗਾ, ਇਹ ਆਰਮਰ ਪਾਓਗੇ ਤਦ ਤੁਸੀਂ ਬਚੋਗੇ। ਜੇ ਤੁਸੀਂ ਮੁਹੰਮਦ ਵਿੱਚ ਚੱਲਿਆ ਇਹਨਾਂ ਨੂੰ ਪੁੱਛੋ ਕਿ ਅੱਲਾ ਹਰਬ ਜਿਹੜਾ ਹੈਗਾ ਇਹਦਾ ਓਰੀਜਨ ਕੀ ਹੈਗਾ, ਕਿੱਥੋਂ ਨਿਕਲਿਆ ਅੱਲਾ, ਇਹ ਕਿਹੜੇ ਦੱਸ ਸਕਦੇ, ਕਹਿਣਗੇ ਅੱਲਾ ਵੀ ਅੱਲਾ ਹੀ ਹੈਗਾ ਬਸ ਜੀ। ਤੇ ਅੱਲਾ ਦਾ ਅਰਥ ਹੈਗਾ ਇੱਲਾ, ਜੋ ਇੱਲਾ ਹੈਗਾ ਕਬੀਲੇ ਦਾ ਪਿਓ, ਇਹ ਹੈਗਾ ਅਲ ਇੱਲਾ ਵੀ ਫਾਦਰ ਸਪਿਰਚੁਅਲ ਅਵਲ ਅੱਲਾ ਨੂੰ ਜੋ ਪਾਇਆ ਕੁਦਰਤ ਦੇ ਸੰਬੰਧ ਵਿੱਚ, ਰਾਮ ਰਾਜੇ ਜਿਹੜਾ ਹੈਗਾ ਇਹ ਅੱਲਾ ਦਾ ਹੈਗਾ, ਆਹ ਘਰ ਅੱਲਾ ਦਾ ਹੈਗਾ, ਇਲਾ ਦਾ ਇਲਾ ਤੂੰ ਅੱਲਾ ਬਣਦਾ ਹੈਗਾ। ਤੇ ਬਾਕੀ ਹੈਗਾ ਇਹਨਾਂ ਨੂੰ ਹੋਰ ਪੁੱਛਣਾ ਵਾ, ਤੁਹਾਨੂੰ ਬੜਾ ਜਿਹੜਾ ਹੈਗਾ ਨਾ ਮਕਾਰ ਇਹ ਪਤਾ ਲੱਗ ਜਾਂਦਾ ਵੀ ਮਕਾਰ ਇਹ ਇਹਨਾਂ ਨੂੰ ਗੱਲ ਕਰਨ ਵਾਲੀ ਕਿ ਨਹੀਂ। ਉਹਨਾਂ ਨੂੰ ਪੁੱਛਿਆ ਵੀ ਇੰਸ਼ ਅੱਲਾ ਤੇ ਇੰਸ਼ ਮੁੱਲਾ ਚ ਕੀ ਫਰਕ ਹੈਗਾ, ਜਿਹੜੇ ਹੈਗੇ ਨਾ ਮਕਾਰ ਉਹ ਕਹਿਣਗੇ ਇਹ ਮੁੱਲਾ ਜਿਹੜਾ ਹੈਗਾ ਇਹ ਕਿਤੇ ਅਰਬੀ ਦਾ ਕਿਤਾਬਾਂ ਜੀ ਨਹੀਂ ਲਿਖਿਆ ਹੋਇਆ, ਇਹ ਅਰਬੀ ਦਾ ਹਰਫ ਹੈ ਨਹੀਂ ਜੀ, ਇਹ ਤਾਂ ਉੱਥੇ ਪਤਾ ਲੱਗ ਜਾਂਦਾ ਇਹ ਆਦਮੀ ਜਿਹੜਾ ਇਹ ਕੋਈ ਸਿੱਖਣ ਵਾਲਾ ਜੀ ਹੈ, ਇਹਨਾਂ ਨੂੰ ਉਹਦੇ ਨਾਲ ਨਹੀਂ ਗੱਲ ਕਰੀ ਜੀ। ਜਿਹੜਾ ਉਸ ਤਬਕੇ ਨੂੰ ਸਮਝੇ ਨਾ ਇਨਸ਼ਾਅੱਲਾ ਤੇ ਇਸ ਮੁੱਲਾ ਨੂੰ ਉਹਦੇ ਨਾਲ ਗੱਲ ਕਰੋ, ਜੇ ਆਪਣਾ ਮੂੰਹ ਬੰਦ ਕੇ ਰੱਖੋਗੇ ਤਾਂ ਅਗਲਾ ਤੁਹਾਡੇ ਨੁਕਸਾਨ ਕਰੇਗਾ। ਸ਼ਾਹ ਸ਼ਮਤ ਕਬਰੇਜੀ ਸੀਗਾ ਉਹ ਇੰਸ਼ ਅੱਲਾ ਦਾ ਕੰਮ ਕਰਦਾ ਸੀ, ਉਹਨੂੰ ਇੰਸ਼ ਮੁੱਲਾ ਜਿਹੜੇ ਸੀਗੇ ਉਹ ਆਪਣੀ ਮੁੱਲਾ ਚਲਾਉਣਾ ਚਾਹੁੰਦੇ ਸੀ ਉਹਦੇ ਸ਼ਰੀਆ। ਉਹ ਕਹਿੰਦਾ ਵੀ ਜਿਹੜੀ ਸ਼ਰੀਆ ਹੈਗੀ ਜਿਸਮ 'ਤੇ ਲੰਘੀ, ਰੂਹ 'ਤੇ ਨਹੀਂ ਲੰਘਦੀ, ਅੱਲਾ 'ਤੇ ਨਹੀਂ ਲੰਘਦੀ। ਜੇ ਉਹਨੇ ਆਪਣੀ ਜਿਸਮ ਖੱਲ ਲਾ ਕੇ ਦੇਤੀ ਉੱਥੇ ਸ਼ਰੀਆ ਲਾਉਂਦੇ ਰਹੋ ਤੇ ਉਹ ਮੁੱਲਾ ਨੂੰ ਤੇ ਬਗੈਰ ਖਰਦ ਦੇ ਉੱਥੇ ਮੁਲਤਾਨ ਆਇਆ ਸੀ, ਮੁਲਤਾਨ ਉੱਥੇ ਉਹ
ਉਹਦੇ ਨਾਲ ਜਿਹੜਾ ਸੀ ਆਦਮੀ ਸਾਥੀ ਉਹਨੂੰ ਭੁੱਖ ਲੱਗੀ ਸੀ ਤਾਂ ਉਹਨੇ ਕਿਸੇ ਨੇ ਉਹਨੂੰ ਬੀਜ ਦਾ ਟੁਕੜਾ ਦੇ ਦਿੱਤਾ ਫਿਰ ਉਹਦੇ ਕੋਲ ਭੁੱਲੇ ਨਾ ਜਦੋਂ ਦੇਖਣ ਨਾ ਸ਼ਾਹ ਸ਼ਮਸ ਬਿਰਜੀ ਦਾ ਜਿਸਮ ਵੀ ਖੂਨ ਨਾਲ ਲਿਬੜਿਆ ਹੋਇਆ ਤੇ ਇਹਦੇ ਤੇ ਮੱਖੀਆਂ ਬੈਠੀਆਂ ਤੇ ਸਭ ਕੁਛ ਲੱਗਦਾ ਕੋਈ ਭੁੱਲੇ ਨਾ ਫਿਰ ਸ਼ਾਹ ਸ਼ਮਸ ਬਿਰਜੀ ਨੇ ਸੂਰਜ ਨੂੰ ਕਿਹਾ ਆ ਥੱਲੇ ਮੇਰਾ ਮੀਟ ਦਾ ਟੁਕੜਾ ਭੁੱਲ ਦੇ ਤੇ ਜਦੋਂ ਸੂਰਜ ਥੱਲੇ ਆਉਣ ਲੱਗਾ ਫਿਰ ਲੋਕੀ ਲੱਗੇ ਹਾਈ ਦਵਾਈ ਪਾਉਣ ਫਿਰ ਉਹਨੇ ਰੋਕ ਦਿੱਤਾ ਇਹ ਜਿਹੜੀ ਕੁਦਰਤ ਹੈਗੀ ਜਿਹੜੀ ਦੋ ਅੱਖਾਂ ਨਾਲ ਨਜ਼ਰ ਆਉਂਦੀ ਹੈਗੀ ਇਹ ਬ੍ਰਹਮਾ ਦੀ ਹੈਗੀ ਇਹਦੇ ਚ ਕਾਬਲ ਜਿਹੜਾ ਹੈਗਾ ਜਿਹੜਾ ਉੱਥੇ ਤੇ ਚਲਾਉਣ ਵਾਲਾ ਹੈਗਾ ਉਹ ਪਾਪ ਬ੍ਰਹਮ ਹੈਗਾ ਪਾਪ ਬ੍ਰਹਮ ਦੇ ਚ ਉੱਪਰ ਹੈਗਾ ਇਹ ਕੁਦਰਤ ਪਾਪ ਬ੍ਰਹਮ ਦੇ ਹੱਥ ਵਿੱਚ ਹੈਗੀ ਜਿਹੜਾ ਪਾਪ ਬ੍ਰਹਮ ਦਾ ਪੁੱਤਰ ਹੈਗਾ ਅੰਨਾ ਦਾ ਪੁੱਤਰ ਹੈਗਾ ਉਹ ਇਸ ਕੁਦਰਤ ਨੂੰ ਉਹਦੇ ਹੱਥੇ ਚ ਹੈਗੀ ਜੋ ਕਰੇ ਕਰੇ ਉਹ ਕਰ ਸਕਦਾ ਹੈਗਾ ਜਿੱਦਾਂ ਜੀਜੇ ਨੇ ਦੱਸਿਆ ਵੀ ਤੁਸੀਂ ਕਹੋ ਕਿ ਇੱਥੋਂ ਪੱਟ ਕੇ ਤਾਂ ਦਰਖਤ ਉੱਥੇ ਲੱਗ ਜਾ ਪਾਣੀ ਦੇ ਵਿੱਚ ਉਹ ਲੱਗ ਜਾਏਗਾ ਤੇ ਬਾਕੀ ਬਹੁਤ ਚੀਜ਼ਾਂ ਹੈਗੀਆਂ ਨੇ ਜਿਹਦੇ ਤੁਸੀਂ ਆਪ ਜੇ ਇੰਟਰਸਟ ਹੋਵੇਗਾ ਤੇ ਸਮਝੋਗੇ ਤਾਂ ਬਹੁਤ ਮਜ਼ੇਦਾਰ ਹੈਗਾ ਅੱਗੇ ਤੁਹਾਡੀ ਮਰਜ਼ੀ ਤੇ ਮੇਰੇ ਬਹੁਤ ਵਿਡੀਓ ਪਾਏ ਹੋਏ ਨੇ ਜੇ ਕੋਈ ਦੇਖਣਾ ਦੇਖਦੇ ਹੈਗੇ ਇੰਗਲਿਸ਼ ਚ ਹੈਗੇ ਪੰਜਾਬੀ ਚ ਵੀ ਹੈਗੇ ਨੇ